हाँ जी लो वीर जी, अपना महिंद्रे का बंपर कच्चा हो चुके वा, तो हूँ आप टक टुक सारे देख तैयार कर लिया जी। महिंद्रे का बंपर 75 किलो का करना वा, तो हूँ आप शीट भी तैयार कर ली। हाँ देखो शीट तैयार कर ली, तो हम आप शीट सपोर्टा पानी इतने आप दो सपोर्टा पावे, फिर तो टेपर ला दी चोक हौलदा करती पूरी, तो उस तो बाद रंग करा तो बाकी वीरों ने पेटी फिट कर लगे जूह में रंग करा, जूह हो गया तैयार। बाकी मैं कहता भी आ गया ट्रैक्टर ये फै जू फिट करने, जू ए पिछे पई है वो बढ़नी है थोड़ी जी, आप बढ़ के सैट करनी है जी। देखो थोड़ा नीमा करना वा सारा ही आ सिस्टम, तो बाकी आप महिंद्रे का काम चलता अपना, आप जू रंग कर लगे हूँ, जू रंग करके बाक्सा चाड़ देना वा, तो बंपर का काम अपना इधर चलता। चलो मिलते हैं तुम दिखाने के बंपर तैयार कर। हाँ जी लो वीर जी, महिंद्रे का ना जू आप कर लिया तैयार, हूँ आप जौल धले का सिस्टम रखन लगे उपर, तो जू नाल फैटिंग करा, तो जू ना फिट करके फिर आप जू ना सिस्टम ना एंगल ला के पूरा सैट करके जाने के। बाकी प्लेटा भी तैयार है छतरी दियाँ, दो सैट तैयार आ, तो आप हूँ इनू फिट करते हैं, फिट करके जू रंग करके फिर आप उपर धरते हैं, तो बंपर भी अज तकरीबन तैयार हो जाना, दिखाने जी थोनों अगे नाल दी नाल। हाँ जी लो जी, जू भी रंग हो चुके महिंद्रे की, देखो आप सपोर्टा ला दी नाल थले पेटी भारी आ, तो हूँ आप बस इन सुके फैटिंग कर देनी सारी, देखो मेरा रंग करता वा और हूँ आप फैटिंग कर लगते, उस बाद पेटी कर देनी जानू बंपर भी तैयार हो जाए। हाँ जी लो जी, महिंद्रे का बंपर से चादर वगैरह लग चुकी आ, तो हूँ आप लाइट आई तो फिर इन उस फिर झंडे वाले पैप ला के ग्रैंड कर दें, जू भी फिट हो चुकी है। देखो हूँ आप पेटी रखनी है, पेटी फिट करते हैं दिखाने, बाकी टूल इतने लाता जी, टूल कर हाँ जी लो जी, भीर उन्होंने पेटी रख लगे आने दिखाने पेटी उत्ते धर के जौल तले के, देखो जी बक्सा लेके चले हाथ पवा दो अग्यों लोग कहे जी। हाँ जी लो वीर जी, महिंद्रे की छतरी का फ्रेम आप तैयार कर लग चुके हैं, देखो प्रेस से इनू आप बेंड करीदा है, एक दो फ्रेम तैयार करने, एक आ देखो ये तैयार हो गया इस तरीके बेंड करीदा, आप लोग सीधे ला दें आप बेंड करके लाईदा, तो फ्रेम बनाने जी आप लाइट आ चुकी आ, अज तो सवेर का ना लाइटा का कट लग्या होर पलवान, तो आ छतरी ग्रैंड करता जी, रेगमार लाता पूरा ये रंग ते छतरी हूँ, तो फिर आप इनू रंग करके फिट कर दें थोड़ा दिखाने फिर, तो इनू भी नहीं अज लग गए सवेरे लगा, यहाँ थोड़ा जहा काम रह चुका वा, चलो मिलते हैं जी थोड़ा दिखाने फिर बेंड। हाँ जी लो वीर जी, महिंद्रे का फ्रेम बन चुका वा, देखो सारा तैयार आ जी, बस हम होल पै गए ये महिंद्रे का, आप फ्रेम फिट करता, प्लेटा भी फिट करती, देखो तो हम आप छतरी रंग करते हैं उधर जाके थोड़ा दिखाने, बाकी दस्यो कि लगे जी, भाई कर दें तैयारी अज यदी, इनू कर दें डन, वो वेट लग चुके जी, छतरी भी रंग हो गई जी महिंद्रे की, थल्यों ब्लैक किया जी, उतो आप रेड। हाँ जी बंपर भी हो गया जी रंग, देखो अपना सारा हम दूसरी साइड करनी है जी, फिर थोन दिखाने जी, नाल ही नट बोल्ट भी हो गए, तो हम बस आप ओके रिपोर्ट कर देनी पूरी, देखो साइड चुके जी, देखो हॉर्न भी लग गए, PCR भी लग गई, पीलियां लाइटा भी लग चुकी, स्टिकर लाओ यार, जाओ स्टिकर सामने पे है, बाकी बस हम अल्टीनेटर फिट कर लगे जी, अल्टीनेटर अपने को आ गया, तो बाकी रिपोर्ट ओके है सारी, दस्यो कमेंटा च कि लगे। महिंद्रा 24 इंची लेंथ आ बंपर की, 76 किलो वेट आ जी, यदा 500 की प्लेट लगी आ। हाँ जी आप अल्टीनेटर कर लगे जी, हम खोल के नव फैक्ट, देखो आप अपना नव, यदि हम आप पुली ना
ਉਹ ਪੁਲੀ ਇਹਦੇ ਤੇ ਲਾਵਾਂਗੇ ਬਾਕੀ ਤਾਰਾਂ ਆਪਣੀ ਇਹਦੇ ਵਾਂਗੂ ਆਪਾਂ ਬਦਲ ਕੇ ਤਿੰਬਲ ਇਹਦੇ ਲੱਗ ਜਾਣੀ ਆ ਇੱਥੋਂ ਦਿੱਤੇ ਹੋਏ ਪੁਆਇੰਟ ਇੱਥੇ ਤਿੰਬਲਾਂ ਆਹ ਮੇਨ ਕਰੰਟ ਹੋ ਗਿਆ ਬਸ ਆਪਾਂ ਫਿੱਟ ਕਰਕੇ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ ਹਾਂਜੀ ਲਓ ਵੀਰ ਜੀ ਦੇਖੋ ਅਲਟੀਨੇਟਰ ਪੁਲੀ ਆਪਾਂ ਉਹਦੇ ਵਾਲੀ ਪਾ ਤੀ ਅਤੇ ਨਾਲ ਮਿਲੀ ਨਹੀਂ ਸੀ ਵੀਰੇ ਉਹਨਾਂ ਨੂੰ ਅਤੇ ਬਾਕੀ ਫਿਟਿੰਗ ਦੇਖ ਲਓ ਕਿੱਦਾਂ ਹੋਈ ਹੈ ਸਾਰੀ ਅੰਦਰਲੀ ਸਾਈਡ ਪਲੇਸ ਪੱਤੀਆਂ ਲਾ ਕੇ ਮੋਤੀਆਂ ਉਹ ਪਹਿਲੇ ਵਾਲੀ ਜਗਾੜ ਆਪਾਂ ਸਾਰਾ ਬੰਦ ਕਰਤਾ ਅਤੇ ਆ ਦੁਬਾਰਾ ਅਤੇ ਇਹਦੇ ਨਾਲ ਸਪੋਰਟ ਦੇ ਦੀ ਬਾਕੀ ਸ਼ੋਅ ਵੀ ਦੇਖ ਲਓ ਕੱਟੀ ਜਾਂਦੇ ਕੰਮ ਸਾਰਪਸ ਵਗੈਰਾ ਕਰਨੇ ਆਪਾਂ ਸਾਰਾ ਜਾਣੀ ਕੋਈ ਨਹੀਂ ਚੱਕਰ ਹੈਗਾ ਇਹ ਜਿਹਾ ਸਾਰਾ ਕੰਮ ਹੋ ਸਕਦਾ ਵਾ ਜੀ ਹਾਂਜੀ ਲਓ ਵੀਰ ਜੀ ਮਹਿੰਦਰਾ ਹੋ ਗਿਆ ਤਿਆਰ 575 ਦੇਖੋ ਇੱਕ ਨੰਬਰ 'ਤੇ ਦੇਖੋ ਜੀ ਬੰਪਰ ਬੰਪਰ ਹੋਇਆ 76 ਕਿਲੋ ਦਾ ਜੀ ਆਪਣਾ 500 ਦੀ ਪਲੇਟ ਲੱਗੀ ਆ ਜੀ ਉਹਨੂੰ ਅਤੇ ਆਹ ਗੁੱਟ ਕੇ ਪਾਇਆ ਅੰਦਰ ਬਾਕੀ ਦੇਖੋ 7 ਇੰਚੀ ਫਰੰਟ ਆ 500 4 ਹਾਰਨ ਅਤੇ ਫਲੈਸ਼ਰ ਲਾਈਟ ਅਤੇ ਉਸ ਤੋਂ ਬਾਅਦ ਆ ਗਈਆਂ ਉੱਪਰ ਐਚ ਡੀ ਲਾਈਟਾਂ ਬਾਕੀ ਨੰਬਰ 2 ਤੇ ਆਪਾਂ ਲਾਇਆ ਸਲਾਂਸਰ ਇਹਨੂੰ ਜੀ ਦੇਖੋ ਸਟੀਲ ਦਾ ਬਾਕੀ ਲਾਈਏ ਜੀ ਆਪਾਂ ਛਤਰੀ ਇਹਦੇ ਤੇ ਦੇਖੋ ਥੱਲੇ ਬਲੈਕ ਉੱਤੇ ਰੈੱਡ ਕਰਿਆ ਜੀ ਆਪਾਂ ਚੌਲ ਥੱਲੇ ਦਾ ਸਿਸਟਮ ਲੱਗਿਆ ਅਤੇ ਬਾਕੀ ਆਪਣਾ ਪੂਰੇ ਬਾਹਰ ਅਤੇ ਇੱਕ ਆਹ ਲਾਈਟਾਂ ਲਾਈਆਂ ਛੋਟੀਆਂ ਸਾਈਡਾਂ 'ਤੇ ਬਾਕੀ ਸਟੇਅਰਿੰਗ ਪਾਇਆ ਜੀ ਉਹਨੂੰ ਗੱਡੀ ਵਾਲਾ ਆਪਾਂ ਯਾਨੀ ਸਾਰਾ ਕੰਮ ਕਹਿਣ ਦਾ ਮਤਲਬ ਵੀ ਸਾਰਾ ਦੁਬਾਰਾ ਤੋਂ ਯਾਨੀ ਸਾਰੂ ਕਰਿਆ ਸ਼ੁਰੂ ਆਪਾਂ ਅਤੇ ਉਸ ਤੋਂ ਬਾਅਦ ਆ ਜਾਓ ਜੀ ਆਪਣਾ ਹੁੱਕ ਤਿਆਰ ਕੀਤੀ ਹੈ ਜੀ ਉਹਨੂੰ 36 ਕਿਲੋ ਦੀ ਹੁੱਕ ਤਿਆਰ ਹੋਈ ਆ ਜੀ ਬਿਨਾਂ ਪਿੰਨਾਂ ਤੋਂ ਸਾਰਾ ਸਿਸਟਮ ਯਾਨੀ ਐਂਗਲ ਵਗੈਰਾ ਆਪਾਂ ਨਵੇਂ ਲਾਏ ਆ ਸਾਰੇ ਦੇਖੋ 4 ਗੁੱਲੀਆਂ ਪੈਂਦੀਆਂ ਕਰਤੀਆਂ ਜੀ ਬਾਕੀ 4 ਇੰਚੀ ਸਾਈਜ਼ ਰੱਖਿਆ ਜੀ ਆਹ ਕਈ ਵਾਰ ਟਰਾਲੀ ਦਾ ਹੁੱਕਾਂ ਦਾ ਮਾੜਾ ਮੋਟਾ ਸਾਈਜ਼ ਅਪ ਡਾਊਨ ਹੁੰਦਾ 1.5 ਇੰਚੀ ਦੀਆਂ ਪਲੇਟਾਂ ਵਾਂ ਅਤੇ ਬਾਕੀ ਸਾਰਾ ਮਾਲ 400 ਦਾ ਲੱਗਿਆ ਆ ਸਾਈਡਾਂ 'ਤੇ ਵੀ ਹੈਲਪਰ ਦਿੱਤੇ ਆ ਜੀ ਅਤੇ ਥੱਲੇ ਵਾਲੇ ਸਾਈਡ ਵੀ ਦੋਨੇ ਸਾਈਡ ਬਾਕੀ ਦੱਸਿਓ ਕਮੈਂਟਾਂ 'ਚ ਕਿੱਦਾਂ ਲੱਗਿਆ ਜੀ ਪਿੰਡ ਲਾਲਤੋਂ ਦਾ ਟਰੈਕਟਰ ਆ ਜੀ ਆਪਣੇ ਲੁਧਿਆਣੇ ਕੋਲ ਬਾਕੀ ਜੌਲ ਥੱਲੇ ਦਾ ਸਿਸਟਮ ਆ ਜੀ 15 ਇੰਚੀ 2 ਬੇਸਾਂ ਅਤੇ ਆਪਣੇ 10 ਸਪੀਕਰ ਆ ਜੀ 10 ਅਤੇ 1 11 ਨੇ ਹੈ ਨਾ ਵੀਰੇ 11 ਇੱਕ ਮੂਹਰੇ ਆ ਜੀ ਬਾਕੀ ਜੂ 4 ਇੰਚੀ ਜੂ ਆ ਜੀ 2 ਇੰਚੀ ਦਾ ਫਰੇਮ ਲਾਇਆ ਵਾ ਆਮ 1.5 ਦਾ ਲਾਉਂਦੇ ਆ ਜੀ ਸਾਡੇ ਕੋਲ ਇੱਕ ਟਰੈਕਟਰ ਆਇਆ ਜਿਹਨੂੰ 1.5 ਦਾ ਫਰੇਮ ਲੱਗਿਆ ਵਾ ਆਪਾਂ ਜਾਣੀ 2 ਦਾ ਲਾਈਦਾ ਜੀ ਸਾਰਾ ਅਤੇ ਬਾਕੀ ਬੈਂਡ ਦੇ ਕੇ ਫਰੇਮ ਲਾਇਆ ਅਤੇ ਬਾਕੀ ਪੈਰ ਵਾਲੀ ਰੇਸ ਹੋ ਗਈ ਜੀ ਅਤੇ ਇੱਕ ਚਾਰਜਰ ਵਾਲਾ ਡੱਬਾ ਲਾਇਆ ਜੀ ਉਹਨੂੰ ਆਪਾਂ ਇਹਦਾ ਚਾਰਜਰ ਪੁਆਇੰਟ ਰਹਿਣ ਲਾਉਣਾ ਜੀ ਅਤੇ ਉਹ ਨਹੀਂ ਆਇਆ ਨਾਲ ਅਤੇ ਬਾਕੀ ਸ਼ੀਟ ਕਵਰ ਹੋ ਗਿਆ ਜੀ ਯਾਨੀ ਸਾਰਾ ਹੀ ਕੰਮ ਕਹਿਣ ਦਾ ਮਤਲਬ ਹੁਣ ਟੇਪ ਵਗੈਰਾ ਰਹਿੰਦੀ ਆ ਉਹ ਵੀਰੇ ਉਹਨਾਂ ਨੇ ਹੁਣ ਕਰਾ ਲੈਣੀ ਇਹਨਾਂ ਨੇ ਜਾ ਕੇ ਅਤੇ ਬਾਕੀ ਤਾਂ ਤਕਰੀਬਨ ਤਿਆਰ ਹੀ ਆ ਜੀ ਹੁਣ ਬਾਕੀ ਨਿੱਕੇ ਨਿੱਕੇ ਕੰਮ ਕਈ ਸੀਗੇ ਯਾਨੀ ਕਿ ਸਾਰੇ ਆਪਾਂ ਡਨ ਕਰਤੇ ਕਲਟੀਨੇਟਰ ਲਾਇਆ ਜੀ ਇਹਨੂੰ ਦਿਖਾਉਂਦੇ ਹਾਂ ਤੁਹਾਨੂੰ ਉਹ ਵੀ ਉਹ ਲਾਇਆ ਕਿੰਨੇ ਨੰਬਰ ਆ ਲਾਇਆ ਵੀਰੇ 90 ਅੰਪੇਅਰ ਦਾ ਲਾਇਆ ਵਾ ਜੀ ਫਿਟਿੰਗ ਉਰੇ ਕਰੀ ਆ ਸਾਰੀ ਵੀਰੇ ਉਹਨੇ ਲੈ ਕੇ ਆਏ ਸੀਗੇ ਰਾਏਕੋਟ ਤੋਂ ਅਤੇ ਬਾਕੀ 24 ਇੰਚੀ ਲੈਂਥ ਆ ਜੀ ਬੰਪਰ ਦੀ ਸ਼ੋਅ ਪੂਰੀ ਚੱਕੀ ਜਾਂਦੀ ਆ ਬਾਕੀ ਹਾਰਨ ਵਗੈਰਾ ਚਾਲੂ ਕਰਾਉਣੇ ਆ ਜੀ ਹੁਣ ਉਹ ਜਾਣਗੇ ਵੀਰੇ ਉਹਨੇ ਲੈ ਕੇ ਹੁਣ ਬਾਕੀ ਫਿਰ ਇਹਦੇ ਵਿੱਚ ਫਿਲਟਰ ਪਾਇਆ ਜੀ ਥੋੜ੍ਹਾ ਛੋਟਾ ਆਵਾਜ਼ ਯਾਨੀ ਬਾਹਲੀ ਨਹੀਂ ਸਾਈਲੈਂਟ ਕੀਤੀ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਆਵਾਜ਼ ਵੀ ਅਤੇ ਯਾਨੀ ਕਿ ਥੋੜ੍ਹਾ ਥੋੜ੍ਹਾ ਕਹਿਣ ਦਾ ਮਤਲਬ ਬਈ ਫਰਾਟਾ ਜਿਹਾ ਵੱਧ ਰੱਖਿਆ ਥੋੜ੍ਹਾ ਜਿਹਾ ਬਾਕੀ ਟਾਇਰ ਵੀ ਪਾਉਣੇ ਆ ਵੀਰੇ ਉਹਨਾਂ ਨੇ ਹੁਣ ਬਾਬਾ ਫਤਿਹਗੜ੍ਹ ਸਾਹਿਬ ਜਾਣ ਤੋਂ ਪਹਿਲਾਂ ਟਾਇਰ ਵੀ ਪਾ ਦੇਣੇ ਆ ਯਾਨੀ ਕਹਿਣ ਦਾ ਮਤਲਬ ਸਾਰੇ ਪਾਸੇ ਓਕੇ ਕਰਤਾ ਜੀ ਇੰਜਣ ਦਾ ਵੀ ਯਾਨੀ ਕਿ ਗੇਅਰ ਦਾ ਤੇਲ ਤੂਲ ਸਾਰਾ ਬਦਲੀ ਹੋ ਚੁੱਕਿਆ ਵਾ ਅਤੇ ਬਾਕੀ ਬੈਟਰੀ ਬਾਕਸ 'ਤੇ ਵੀ ਰੰਗ ਕਰਨਾ ਜੀ ਇਹਨੂੰ ਜਾਂ ਸਪਰੇਅ ਕਰਨਗੇ ਜਾਂ ਟੇਪ ਲਵਾ ਦੇਣੇ ਮਗਰਾੜਾਂ 'ਤੇ ਟੇਪ ਹੋ ਜਾਣੀ ਆ ਜੀ ਅਤੇ ਬਸ ਹੁਣ ਚੱਲੇ ਨੇ ਲੈ ਕੇ ਵੀਰੇ ਹੋਣੀ ਅਤੇ ਬਾਕੀ ਫਿਰ ਇਲੈਕਟ੍ਰੀਸ਼ਨ ਦਾ ਕੰਮ ਕਰਾਵਾਂਗੇ ਉਸ ਤੋਂ ਬਾਅਦ ਫਿਰ ਆਪਣੇ ਇੱਥੇ ਪੇਂਟਰ ਮੁੰਡਾ ਜੇ ਆਟ ਉਹਦੇ ਕੋਲ ਜਾ ਕੇ ਟੇਪ ਵਗੈਰਾ ਦਾ ਕੰਮ ਕਰਾਉਣਾ ਅਤੇ ਬਾਕੀ ਕਮੈਂਟਾਂ 'ਚ ਦੱਸਿਓ ਕਿੱਦਾਂ ਲੱਗਿਆ ਜੀ ਬਲੌਗ ਨੂੰ ਸਕਿੱਪ ਨਹੀਂ ਕਰਿਓ ਐਂਡ ਤੱਕ ਦੇਖਿਓ ਸਾਰਾ ਬਾਕੀ ਐਚ ਡੀ ਲਾਈਟਾਂ ਫਰੰਟ ਦੇਖੋ ਜੀ ਗਗਨ ਸਿੰਘ ਦਾ ਟਰੈਕਟਰ ਆ ਜੀ ਗਗਨ ਗਰੇਵਾਲ ਹੈ ਜੀ ਇੱਕ ਆਹ ਵੀਰਾ ਇਹਦਾ ਰੋਲ ਵੱਧਦਾ ਤਿਆਰ ਕਰਾਉਣ 'ਚ ਲਾਲਤੋਂ ਤੋਂ ਅਤੇ ਇਹਨੇ ਜ਼ੋਰ ਵੱਧ ਪਾਇਆ ਕਹਿੰਦਾ ਕਰ ਦੇਣਾ ਤਿਆਰ ਅਤੇ ਬਾਕੀ ਫਤਿਹਗੜ੍ਹ ਸਾਹਿਬ ਜਾਣਾ ਵੀਰੇ ਉਹਨਾਂ ਨੇ ਜੀ ਲੈ ਕੇ ਟਰੈਕਟਰ ਮੁੰਡੇ ਸਾਰੇ ਤਿਆਰ ਆ ਬਸ 1-2 ਦਿਨਾਂ ਤੱਕ 22 ਜਾਂ 23 ਤਰੀਕ ਨੂੰ ਸਾਰਿਆਂ ਨੇ ਜਾਣਾ ਹੋਊਗਾ ਅਤੇ ਬਾਕੀ ਉਹ ਟਰੈਕਟਰ ਦਾ ਵੀ ਕੱਲ੍ਹ ਪੇਟੀ ਧਰਤੀ ਆਪਾਂ ਉਹ ਵੀ ਤਿਆਰ ਆ ਬਸ ਥੋੜ੍ਹਾ ਰਹਿ ਗਿਆ ਕੰਮ
चलो तुम दिखाने जी अल्टीनेटर का सो चक के दिखाने अल्टीनेटर। हाँ जी लो जी बाकी दस्यो कि लगे सारा 98142-66-938 नंबर जी अपना, दूजा नंबर 98161-8638 पेंड जोधा जी जिला लुधियाना BMW वर्कशॉप जोधा। बाकी देखियो जी बंपर बारे दस्यो कि लगे छतरी सारा, जानी ट्रैक्टर मोडीफाई हो चुका वा जी देखो। तो बाकी चलो ठीक है जी मिलते हैं, ट्रैक्टर आए हुए अपने को, ट्रैक्टर का भी बंपर लगना जी, वह भी इतने कह खड़ा वा जी ट्रैक्टर यदा भी आ, तो यदा भी काम चल रहा वा सभा करके थोड़ा जोर आ जी। चलो ठीक है जी मिलते हैं तेन अगले ब्लॉग, सारा काम ओके जी दिखाता, बाकी रीलों भी पावे आप। चलो ठीक है जी, ओके जी, धन्यवाद।